जी अस्सलाम वालेकुम, मैं हाँ तो अपना होस्ट बाबा जी, और आज मैं अनमुल्ले हिस्ट्री दे पन्ने फोलन वास्ते निकलिया वहाँ। तो कुछ थोड़ी जी मैं देर हो गई, मैं माजरत चाहना वहाँ। मैं 10 मिनट का टाइम लिया सी, लेकिन टाइम बहुत ज़्यादा गुजर गया, लेकिन मजबूरी सी कि कोई भी बिटर ट्रुथ जो सामने लेके आना वहाँ हिस्ट्री का, तो वो वास्ते टाइम चाहिए होंगे है, इनफॉर्मेशन रिक्वायर्ड होंगी है। जो तुम उस जगह पर पहुँचते हो तो थोड़ी ग्राउंड रियलिटीज बिल्कुल ही चेंज हो चुकी होंदिया ने। मैं कह रहा वहाँ कि मैनू खुशी भी हो रही है कि मैं हिस्ट्री का वो अनफोल्डिड पन्ना जोड़ा खोलन वास्ते जा रहा वहाँ। आज मैं पहुँचा वहाँ, अगर तुम लाहौर तो पहुँचो जेलम, तो जेलम तो तुम दीना सवावा क्रॉस करते हो तो डुमेली मिलता है। डुमेली जिस वे तुम आते हो तो डुमेली के अंदर अमेजिंग जी टी रोड तो कुछ देर पहले मैं अपनी टाइम लाइन तो कुछ शेयर किया सी, और मैं तुम दस्या कि मैं मल्होत्रा फैमिली की हिस्ट्री जी है उन्होंने मैं कवर कर जा रहा वहाँ। जी हाँ जी, मैं अज गल करना चाहवागा मेरे दोस्त ने वीर अरविंदर सिंह मल्होत्रा। जो तो मैं सैन डियागो USA दे विच मैं लैक्चर देने वास्ते गया सी, तो उत्थे मेरी अरविंदर मल्होत्रा जी ने मुलाकात हुई। मेरे बड़े देर दे मेरे पिछले 2014 तो मैं फॉलो कर रहे सन, मेरा काम देख रहे सन। उन्होंने मैं उत्थे जो दसिया कि भी साढ़े पुरख जड़े ने, साडे जड़े वड्डे ने, साडा जिहड़ा पिछोकड़ है वह है इत्थे दा डुमेली दा, तो मैं सुन के हैरान रह गया कि इन्नी प्राइम प्लेस से, इन्नी प्राइम लोकेशन के उत्ते एक इन्ने वे इंजीनियर जोड़े बैठे हुए ने वो डुमेली दे ने। फिर उन्होंने मैं दसिया कि मेरे परदादा का नाम एज पर राइट मैं टैक्सट लिखा हुआ, जिन्होंने वीडियो हूँ ज्वाइन की है प्लीज़ वो वीडियो का टाइटल जरूर देखा करो कि मैं कितने हाँ। उन्होंने परदादा जी का नाम जरा ग्रेट ग्रैंड फादर जोड़े सन वो सन सरदार ज्वाला सिंह। अगों ज्वाला सिंह जोड़े सन उन्हों का एक बेटा से सरदार सौन सिंह मल्होत्रा, और दादी जी का नाम से जोड़ा उन्होंने सरदार अरविंदर सिंह मल्होत्रा की जी दादी जी सन उन्होंने नाम से हरबंस कौर। हरबंस कौर और फिर सौन सिंह के अगों पांच पुत्र ते पांच ही तियां सन। ठीक है जी, पांच पुत्र ते पांच ही तियां सन, एक पुत्र पैदा हुंदा ही फौत हो गया और दूसरा पुत्र जोड़ा वेले की वंड और 47 दे विच बड़े बहुत ज़्यादा सारे ऐसे वाकयात हुए ने। मैं कहाँगा कि उन्होंने बारे गल करना हमेशा ही जरूरी होंगे, इस वास्ते कि आने वाली जनरेशन बिल्कुल नहीं पता कि साड़ी मिट्टी साढ़े जिहड़ी ए मिट्टी है ये की तब्दीलियां हुई ने। लोगों नज़र आ रहा कि इस तरह ही दो कंट्री अलग अलग हो गए, ब्रिटिश को आज़ादी मिल गई, नहीं बहुत औखा सी, लखा जाना गई, लखा लोगों के घर उजड़े ने, हज़ारा लोग जोड़े ने बेघर होए सन, और हज़ारा लोगों दियाँ इज्जत भी गई, और हज़ारा लोगों को अपने मज़हब छड के दूसरे मज़हबों में जाना पिया। किसी ने इस्लाम कबूल किया तो किसी ने इस पंजाब इस्लाम तो दूसरे मज़हब अपनाए, तो ये सारे जोड़े सन खोरे सच 47 के सन। फिर मैं मल्होत्रा फैमिली की गल कर रहा कि उन्होंने सब तो व्डे जोड़े पुत्र सन सविंदर सिंह। सविंदर सिंह जोड़े सन वो मुसलमान हो गए, उन्होंने मुसलमान होया नाम जोड़ा सी वो शेख मुहम्मद इसमाइल से। वो इन्ना गलियां पले व्डे जवान होए और इतें ही उन्होंने शादी भी हुई। फिर इन बारे मैं तुम गल कराँगा फिर, लेकिन प्लीज़ तुम उन्होंने थोड़ी जी फैमिली हिस्टरी सुन लो। सरदार सविंदर जी जोड़े ने वो मुसलमान हो गए, शेख मुहम्मद इसमाइल उन्होंने मुसलमानी नाम होया। उस तो बाद उन्होंने छोटे भाई जोड़े सन सरदार उधम सिंह मल्होत्रा, उस तो छोटे तीसरे नंबर पर सन सरदार नरिंदर सिंह मल्होत्रा, और चौथे नंबर देते सन मनजीत सिंह मल्होत्रा। एक दी डेथ हो गई सी, इसका कुल मिला के पांच सन। इन्हां दी अगों पांच ही तियां सन, सरदार सोहन सिंह मल्होत्रा दी पांच ही बेटियां सन, जिन्हां चों सब तो वड्डी ती जिहड़ी है सतवंत कौर। सतवंत कौर जी मैनू अगर सुन रहे ने ते अपनी मिट्टी वालों मैं उन्हां नूं बहुत बहुत सलाम, मेरा कोटी कोटी सलाम है उन्हां नूं कि तुसी अपनी मिट्टी नाल मैं जोड़न की कोशिश कर रहा वहाँ उन्हां नूं। फिर उस तो बाद अगे मैं कहांगा कि सरदार नरिंदर सिंह जी जिन्हें ने उन्हां दे अगो दो बेटे सन सरदार अरविंदर मल्होत्रा और सरदार जसविंदर मल्होत्रा, और यह फैमिली सारी जिहड़ी सी सारी दी सारी कित्थे शिफ्ट हुई 47 दे विच रोपड़ चले गए। कुछ फैमिली इन्हों की आस्ट्रेलिया चली गई, कुछ लोग इन्हों के कैलीफोर्निया सैन डियागो दे आ गए, यानी कि सरदार अरविंदर सिंह मल्होत्रा जोड़े मेरे दोस्त ने मेरे वीर ने वो इस वेल बैठे हुए ने सैन डियागो दे विच। लास्ट ईयर जो मैं सिख अंपायर एग्जीबिशन या मैं कहाँगा सिख लैगेसी की गल करन वास्ते या पंजाब की हिस्ट्री बारे गल करन लई गया सी USA, तो उस वेले उन्होंने मेरी गलबात हुई और उन्होंने मैनू जदों ये खोरे सच अपनी फैमिली दे दसे तो मन एक बार दुखी जरूर होया सी। लेकिन आओ हुण असीं तुहानूं सिर्फ दिखाउणा चाहुंदे हां वो यादां वो गल्लां वो चीज़ां
ਜਿਹੜੀਆਂ ਨੇ ਕਿ ਹਿਸਟਰੀ ਦੇ ਪੰਨਿਆਂ ਦੇ ਉੱਤੇ ਵਿਖਰ ਗਈਆਂ ਨੇ। ਥੈਂਕ ਯੂ ਜੀ। ਇਹ ਕਚਹਿਰੀ ਹੈ ਜੀ ਪੁਰਾਣੀ, ਇਹਦੇ ਬਾਰੇ ਮੈਂ ਤੁਹਾਨੂੰ ਵਾਧੂ ਗੱਲ ਕਰਨਾ ਵਾਂ, ਲੇਕਿਨ ਫਿਲਹਾਲ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਸਰਦਾਰ ਸੋਹਣ ਸਿੰਘ ਮਲਹੋਤਰਾ ਦੇ ਘਰ ਔਰ ਉਹਨਾਂ ਦੀਆਂ ਦੁਕਾਨਾਂ ਕਿਸ ਜਗ੍ਹਾ ਦੇ ਉੱਤੇ ਹੁੰਦੀਆਂ ਸਨ। ਅੱਗੇ ਚਲੇ, ਇਹ ਹੈ ਜੀ ਡੁਮੇਲੀ ਸ਼ਹਿਰ, ਡਿਸਟ੍ਰਿਕਟ ਜੇਹਲਮ। ਇੱਥੋਂ ਬਾਜ਼ਾਰ ਸ਼ੁਰੂ ਹੋ ਜਾਂਦਾ ਜੀ, ਜਿੱਥੇ ਯਾਨੀ ਕਿ ਬ੍ਰਾਹਮਣਾਂ ਦੀਆਂ ਔਰ ਖੱਤਰੀਆਂ ਦੀਆਂ ਦੁਕਾਨਾਂ ਸਨ, ਔਰ ਬਹੁਤ ਕੁਛ ਇਸ ਬਾਜ਼ਾਰ ਦੇ ਵਿੱਚ ਦੇਖਣ ਲਾਇਕ ਹੈ ਅੱਜ ਵੀ। ਇਹ ਤੁਸੀਂ ਦੇਖੋ, ਤੁਸੀਂ ਇਹ ਦੁਕਾਨਾਂ, ਇਹ ਬਾਜ਼ਾਰ ਜਿਹੜੇ ਨੇ, ਕਈ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਕਿ ਅੱਜ ਵੀ ਮੈਨੂੰ ਕੁਛ ਲੋਕ ਪੁੱਛਦੇ ਨੇ ਕਿ ਹਾਲੇ ਪਾਕਿਸਤਾਨ ਦੇ ਵਿੱਚ ਲੋਕ, ਮੈਨੂੰ ਇੰਝ ਲੱਗਦਾ ਜਿਵੇਂ ਕਿ ਜਿਹੜੇ ਛੱਡ ਕੇ ਲੋਕ ਗਏ ਨੇ ਉਹਨਾਂ ਦੇ ਵਿੱਚ ਘੱਟ ਹੀ ਲੋਕ ਆਬਾਦ ਹੋ ਪਾਏ ਨੇ। ਇਹ ਦੇਖੋ ਜੀ, ਇਹ ਪ੍ਰੀ ਪਾਰਟੀਸ਼ਨ ਦੁਕਾਨਾਂ ਨੇ ਔਰ ਬਾਜ਼ਾਰ ਕਿੰਨੇ ਖੁੱਲ੍ਹੇ ਨੇ, 20-20 ਫੁੱਟ ਚੌੜੀਆਂ ਗਲੀਆਂ ਨੇ। ਅੱਜ ਵੀ ਉੱਥੇ ਦੁਕਾਨਾਂ ਨੇ, ਲੇਕਿਨ ਉਹ ਰੌਣਕ ਨਹੀਂ ਹੈ। ਦੁਕਾਨ ਇੱਥੇ ਕਿਸ ਤਰ੍ਹਾਂ ਦੀ ਹੁੰਦੀ ਸੀ? ਇਹ ਪ੍ਰੀ ਪਾਰਟੀਸ਼ਨ ਹੀ ਰੱਖ ਰਖਾਓ ਹਲੇ ਤੱਕ ਪਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਪਾਣੀ ਦੇ ਮਟਕੇ ਪਏ ਹੋਏ ਨੇ, ਇਹ ਜਿਹੜੀਆਂ ਨੇ ਕਬਰਡਸ ਨੇ ਪੁਰਾਣੀਆਂ, ਠੀਕ ਹੈ ਜੀ, ਲੱਕੜ ਦੀ ਬਣੀ ਹੋਈ ਛੱਤ ਹੈ। ਫਿਰ ਉਸ ਤੋਂ ਬਾਅਦ ਪਿੱਛੇ ਵੀ ਤੁਸੀਂ ਦੇਖੋ ਤਾਂ ਤੁਹਾਨੂੰ ਉਹੀ ਮਾਹੌਲ ਮਿਲੇਗਾ। ਇਹ ਬਾਰੀਆਂ ਵਾਲੇ ਜਿਹੜੇ ਨੇ ਉਹੀ ਪ੍ਰੀ ਪਾਰਟੀਸ਼ਨ ਨੇ। ਇਹ ਦੇਖ ਲਓ ਤੁਸੀਂ, ਤਾਲਾ ਵੀ ਉਸੇ ਸਟਾਈਲ ਦਾ, ਉਹਦੇ ਵਿੱਚ ਕੁੰਜੀਆਂ ਵੀ ਲੱਗੀਆਂ ਹੋਈਆਂ ਨੇ। ਇਹ ਤੁਸੀਂ ਦੇਖ ਲਓ ਜੀ, ਪਰਛੱਤੀਆਂ ਬਣੀਆਂ ਹੋਈਆਂ, ਔਰ ਉਸ ਤੋਂ ਬਾਅਦ ਹੈ ਲੱਕੜ ਦੇ ਦਿਆਰੀ ਬਾਲੇ, ਔਰ ਛੱਤਾਂ ਜਿਹੜੀਆਂ ਨੇ ਸੇਮ ਉਸੇ ਤਰ੍ਹਾਂ ਦੀਆਂ ਨਜ਼ਰ ਆ ਰਹੀਆਂ ਨੇ ਤੁਹਾਨੂੰ, ਕਿ ਜਿਸ ਤਰ੍ਹਾਂ ਕਿ ਪ੍ਰੀ ਪਾਰਟੀਸ਼ਨ ਦੇ ਵਿੱਚ ਹੁੰਦਾ ਸੀ। ਗੱਲ ਆ ਜਾਂਦੀ ਹੈ ਜਿਸ ਵੇਲੇ ਵੀ 47 ਨੂੰ ਯਾਦ ਕਰਨੇ ਜਾਂ ਗੇ ਵੇਲੇ ਦੀ ਗੱਲ ਯਾਦ ਆਉਂਦੀ ਹੈ, ਤਾਂ ਉਸ ਵੇਲੇ ਬਹੁਤ ਜ਼ਿਆਦਾ ਸਾਰੇ ਬਿਟਰ ਟਰੁੱਥਸ ਵੀ ਸਾਹਮਣੇ ਆਉਂਦੇ ਨੇ, ਜਿਹਨੂੰ ਕਿ ਰਾਇਟਸ ਕਿਹਾ ਜਾਂਦਾ ਹੈ। ਰਾਇਟਸ ਜਿਹੜੇ ਨੇ ਨੌਰਥ ਵੈਸਟ ਪੰਜਾਬ ਦੇ ਅੰਦਰ, ਅਗਰ ਦੇਖਿਆ ਜਾਏ ਤਾਂ ਸਭ ਤੋਂ ਪਹਿਲਾਂ ਰਾਇਟਸ ਜਿਹੜਾ ਸ਼ੁਰੂ ਹੁੰਦਾ ਉਹ ਕਹੂਟਾ ਸ਼ਹਿਰ ਤੋਂ ਸ਼ੁਰੂ ਹੁੰਦਾ, ਜਦੋਂ ਕਿ 1943 ਦੇ ਵਿੱਚ, 1943 ਦੇ ਵਿੱਚ ਪੂਰੇ ਕਹੂਟੇ ਨੂੰ ਸਾੜ ਦਿੱਤਾ ਜਾਂਦਾ। 1890 ਔਰ 92 ਦੀ ਦਿਹਾਈ ਦੇ ਵਿੱਚ ਮਰੀ ਨੂੰ ਪੂਰੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਦੇਖੋ, ਇਹ ਉਹ ਚੀਜ਼ਾਂ ਨੇ ਜਿਹੜੀਆਂ ਕਿ ਆਉਣ ਵਾਲੀ ਪੀੜ੍ਹੀ ਨੂੰ ਬਿਲਕੁਲ ਨਹੀਂ ਪਤਾ, ਲੋਕਾਂ ਨੂੰ ਪਤਾ ਨਹੀਂ। ਲੋਕ ਸਿਰਫ ਹਿਸਟਰੀ ਨੂੰ ਲੈਂਦੇ ਨੇ 1947 ਤੋਂ, ਅਤੇ ਮੈਂ ਕਹਾਂਗਾ ਨਹੀਂ, ਗੱਲ ਦੀ ਜਿਹੜੇ ਤੁਸੀਂ ਮੁੱਢਲੀ ਕੋਈ ਤਾਰੀਖ ਹੈ, ਅਗਰ ਉਸ ਚੀਜ਼ ਨੂੰ ਤੁਸੀਂ ਦੇਖੋ, ਮੁੱਢਲੀ ਤਾਰੀਖ ਨੂੰ ਤੁਸੀਂ ਅਗਰ ਦੇਖਦੇ ਹੋ ਤਾਂ ਤੁਹਾਨੂੰ ਫਿਰ ਹੀ ਕੁਛ ਪਤਾ ਚੱਲਦਾ, ਵਰਨਾ ਤੁਸੀਂ ਆਪਣੀ ਰਿਐਲਿਟੀ ਦੇ ਉੱਤੇ ਨਹੀਂ ਪਹੁੰਚ ਸਕਦੇ ਹੋ, ਹਿਸਟਰੀ ਦੇ ਉੱਤੇ ਨਹੀਂ ਪਹੁੰਚ ਸਕਦੇ ਹੋ। ਅਤੇ ਫਿਰ ਦੂਸਰੀ ਗੱਲ ਆ ਜਾਂਦੀ ਹੈ ਕਿ ਜਿੱਥੇ ਮੈਂ ਕਿਹਾ ਕਿ ਇੱਕ ਧਰਤੀ ਜਿਹਨੂੰ ਕਿ ਪੰਜਾਬ ਕਿਹਾ ਜਾਂਦਾ, ਇਹਦੇ ਉੱਤੇ ਬਹੁਤ ਜ਼ਿਆਦਾ ਸਾਰੇ ਲੋਕਾਂ ਦੇ ਮਜ਼ਹਬ ਵੀ ਚੇਂਜ ਹੋਏ, ਹਦੂਦ ਦਰਬੇ ਵੀ ਚੇਂਜ ਹੋਏ। ਪਹਿਲੀ ਵੰਡ 1901 ਦੇ ਵਿੱਚ ਹੋਈ, ਦੂਜੀ ਵੰਡ 1947 ਦੇ ਵਿੱਚ ਹੋਈ, ਔਰ ਫਿਰ ਈਸਟ ਪੰਜਾਬ ਦੇ 3 ਟੁੱਟੇ ਹੋਏ। ਤੁਸੀਂ ਇੱਥੋਂ ਹੀ ਤਾਰੀਖ ਨੂੰ ਤੁਸੀਂ ਦੇਖ ਸਕਦੇ ਹੋ ਕਿ ਤਾਰੀਖ ਨੇ ਆਪਣੇ ਕਿੰਨੇ ਪੰਨੇ ਜਿਹੜੇ ਨੇ ਉਹ ਪੰਜਾਬੀਆਂ ਦੇ ਨਾਲ ਕੀਤੇ ਨੇ। ਅਸਲਾਮ ਅਲੈਕੁਮ ਜੀ, ਬਜ਼ੁਰਗ ਜੀ, ਕੀ ਹਾਲ ਨੇ ਤੁਹਾਡਾ? ਠੀਕ ਹੋ ਜੀ? ਕੀ ਨਾਮ ਹੈ ਤੁਹਾਡਾ? ਮੁਹੰਮਦ ਇਸ਼ਫਾਕ ਜੀ। ਅੱਛਾ, ਫਰੂਟੇ ਨਹੀਂ ਦੁਕਾਨ ਕਰਨੇ, ਫਰੂਟ ਔਰ ਸਬਜ਼ੀ ਦੀ? ਹੋਰ ਸਭ ਖੈਰ ਖਰੀਏ? ਤਾਂ ਕਿਤਨੀ ਉਮਰ ਹੈ ਤੁਸੀਂ ਨੀ ਜੀ? ਅੱਛਾ, ਇਹਦਾ ਮਤਲਬ ਹੈ ਜਦੋਂ ਪਾਕਿਸਤਾਨ ਬਣਿਆ ਤਾਂ ਤੁਸੀਂ ਉਦੋਂ ਹੀ ਪੈਦਾ ਹੋਏ ਹੋ ਜੀ? ਵਾਹ ਜੀ ਵਾਹ, 4/11/1947, ਗੁੱਡ। 2 ਮਹੀਨਿਆਂ ਬਾਅਦ ਪੈਦਾ ਹੋਇਆ ਜਦੋਂ 47 ਹੋਇਆ, ਗੁੱਡ ਜੀ, ਬਹੁਤ ਬੜਾ ਅੱਛਾ ਲੱਗਾ ਜੀ। ਅਤੇ ਨਾਲ ਨਾਲ ਤੁਹਾਨੂੰ ਡਿਸਕ੍ਰਾਈਬ ਕਰਦਾ ਚੱਲਾਂ ਪੰਜਾਬ ਦੀ ਹਿਸਟਰੀ ਬਾਰੇ, ਪੰਜਾਬ ਦੀ ਸੀਨੇ ਦੇ ਉੱਤੇ ਕਿੰਨੇ ਕੁ ਤੀਰ ਚੱਲੇ ਨੇ ਉਹਦੀ ਗੱਲ ਕਰ ਰਿਹਾ ਹਾਂ। ਇਹ ਤੁਸੀਂ ਦੇਖੋ ਕਿ ਪ੍ਰੀ ਪਾਰਟੀਸ਼ਨ ਜਿਹੜੀ ਮੈਂ ਗੱਲ ਕਰ ਰਿਹਾ ਸੀ, ਕੋਈ ਦੁਕਾਨਾਂ ਨੂੰ ਅੱਜ ਵੀ ਤਾਲੇ ਲੱਗੇ ਹੋਏ ਨੇ। ਮੇ ਬੀ ਹੋ ਸਕਦਾ, ਜਿਹੜੀ ਗੱਲ ਕਹੀ ਜਾਂਦੀ ਹੈ ਕਿ ਉਜੜ ਗਏ ਜਦੋਂ ਬਾਗ, ਤਾਂ ਫਿਰ ਮਾਲੀ ਕਿੱਥੋਂ ਆਉਣਗੇ? ਜਿਸ ਵੇਲੇ ਗੱਲ ਆਉਂਦੀ ਹੈ ਵੰਡ ਦੀ, ਅਤੇ ਵੰਡੀਆਂ ਤਾਂ ਘਰ ਦੇ ਵਿੱਚ ਪੈ ਜਾਣ ਤਾਂ ਘਰ ਉਜੜ ਜਾਂਦੇ ਨੇ, ਅਤੇ ਜਦੋਂ ਮਿੱਟੀ ਦੇ 2 ਟੋਟੇ ਕੀਤੇ ਜਾਣ ਜਾਂ ਕਿਸੇ ਇਨਸਾਨ ਦੇ 2 ਟੋਟੇ ਕੀਤੇ ਜਾਣ, ਸ਼ਾਇਦ ਉਹਦੇ ਵਾਸਤੇ ਵੀ ਜ਼ਿੰਦਾ ਰਹਿਣਾ ਜਿਹੜਾ ਥੋੜ੍ਹਾ ਜਿੰਨਾ ਔਖਾ ਹੁੰਦਾ। ਇਸੇ ਤਰ੍ਹਾਂ ਹੀ ਮਲਹੋਤਰਾ ਫੈਮਿਲੀ ਦੀ, ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਵਾਂ, ਐਸੇ ਬਾਜ਼ਾਰ ਦੇ ਵਿੱਚ, ਇਹ ਉਹੀ ਬਾਜ਼ਾਰ ਹੈ ਜਿੱਥੇ ਉਹਨਾਂ ਦੀਆਂ ਦੁਕਾਨਾਂ ਸਨ, ਇੱਥੇ ਹੀ ਬ੍ਰਾਹਮਣਾਂ ਦੀਆਂ ਦੁਕਾਨਾਂ ਸਨ, ਇੱਥੇ ਹੀ ਖੱਤਰੀਆਂ ਦੀਆਂ ਦੁਕਾਨਾਂ ਸਨ। ਇਹ ਬਾਜ਼ਾਰ ਜਿਹੜੇ ਨੇ ਇਹ ਉਹਨਾਂ ਦੀ ਵਜ੍ਹਾ ਨਾਲ ਮਸ਼ਹੂਰ ਸਨ ਔਰ ਉਹਨਾਂ ਦੀ ਵਜ੍ਹਾ ਨਾਲ ਹੀ ਆਬਾਦ ਸਨ। ਤੁਸੀਂ ਦੇਖੋ ਕਿ ਅੱਜ ਵੀ ਉਹ ਜਗ੍ਹਾ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਆਪਣੀ ਓਰਿਜਿਨਲ ਸ਼ੇਪ ਦੇ ਵਿੱਚ ਆਖਰੀ ਸਮਾਂ ਲੈ ਰਹੀਆਂ ਨੇ। ਇਹ ਦੇਖੋ,
ਠੀਕ ਹੈ ਜੀ, ਇਹ ਬਾਜ਼ਾਰ ਸੀ। ਮੈਂ ਬਾਜ਼ਾਰ ਦਿਖਾਉਣਾ ਚਾਹੁੰਦਾ ਸਾਂ ਪਹਿਲੇ ਜਾਣ ਤੋਂ ਪਹਿਲੇ ਸਰਦਾਰ ਸੋਹਣ ਸਿੰਘ ਮਲਹੋਤਰੇ ਦੇ ਘਰ ਤੱਕ ਜਾਣ ਨੂੰ, ਜਾਂ ਕਹਿ ਲਵੋ ਤੁਸੀਂ ਕਿ ਸਰਦਾਰ ਨਰਿੰਦਰ ਸਿੰਘ ਵੀਰ ਜੀ ਜਿਹੜੇ ਨੇ ਸਰਦਾਰ ਅਰਵਿੰਦਰ ਮਲਹੋਤਰਾ ਜੀ ਦੇ ਗ੍ਰੈਂਡ ਫਾਦਰਸ ਨੇ, ਉਹਨਾਂ ਦੇ ਮੈਂ ਪਹੁੰਚਣ ਵਾਸਤੇ ਉੱਥੇ ਪਹੁੰਚਣ ਵਾਸਤੇ ਤੁਹਾਨੂੰ ਪਹਿਲੇ ਪੂਰਾ ਦੱਸਣਾ ਪਏਗਾ ਕਿ ਵੀ ਕਿਸ ਤਰ੍ਹਾਂ ਦੇ ਬਾਜ਼ਾਰ ਸਨ, ਕਿਸ ਤਰ੍ਹਾਂ ਦੀਆਂ ਗਲੀਆਂ ਸਨ ਜਦੋਂ ਉਹ ਲੋਕ ਛੱਡ ਕੇ ਗਏ ਨੇ। ਇਹ ਤੁਸੀਂ ਦੇਖ ਲਓ ਜੀ, ਇਹ ਪੁਰਾਣੀ ਇੱਕ ਅੱਛੀ ਜਿਹੜੀ ਖੱਤਰੀਆਂ ਦੀ ਦੁਕਾਨ ਸੀ ਉਹਦੀ ਇੱਕ ਮੈਂ ਸ਼ੇਪ ਦਿਖਾ ਰਿਹਾ ਵਾਂ ਕਿ ਕਿਸ ਤਰੀਕੇ ਨਾਲ ਉਸ ਵੇਲੇ ਦੁਕਾਨਾਂ ਜਿਹੜੀਆਂ ਹੁੰਦੀਆਂ ਸਨ। ਫਸਟ ਫਲੋਰ ਹੈ ਔਰ ਬੜੀ ਸੋਹਣੀ ਦਿਆਰੀ ਪ੍ਰਸ਼ਤੀ ਬਣੀ ਹੋਈ ਹੈ ਅੱਗੇ ਅੱਗੇ। ਅਮੇਜ਼ਿੰਗ ਹੈ ਇਹ ਬਾਜ਼ਾਰ। ਥੈਂਕ ਯੂ ਜੀ, ਮੈਂ ਆਪਣੇ ਹਰ ਵਾਚ ਕਰਨ ਵਾਲੇ ਨਾਲ ਲਾਭ ਕਰਨਾ ਜੀ, ਪਿਆਰ ਕਰਨਾ ਵਾ ਉਹਨਾਂ ਦੇ ਨਾਲ। ਅਤੇ ਮੈਂ ਕਹਾਂਗਾ ਕਿ ਇਹ ਜਿੰਦਰੇ ਜਿਹੜੇ ਵੱਜੇ ਨਜ਼ਰ ਆ ਰਹੇ ਨੇ ਤੁਹਾਨੂੰ ਦੁਕਾਨਾਂ ਨੂੰ, ਇਹ ਜਿੰਦਰੇ ਜਿਹੜੇ ਨੇ ਦੁਕਾਨਾਂ ਨੂੰ ਨਹੀਂ ਵੱਜੇ, ਪੰਜਾਬ ਦੀ ਤਕਦੀਰ ਨੂੰ ਮਾਰੇ ਗਏ ਨੇ, ਪੰਜਾਬੀਆਂ ਨੂੰ ਵੰਡ ਕੇ ਮਾਰੇ ਗਏ ਨੇ। ਮੈਂ ਫਿਰ ਇੱਥੇ ਕਹਾਂਗਾ ਕਿ ਮੇਰਾ ਉਜੜਿਆ ਪੰਜਾਬ ਕਿਸੇ ਦਾ ਕੀ ਗਿਆ। ਲਓ ਜੀ, ਅਸੀਂ ਤੁਰ ਪਏ ਹੁਣ ਅੱਗੇ, ਅਸੀਂ ਹੁਣ ਜਾ ਰਹੇ ਹਾਂ ਇਸ ਵੇਲੇ ਮਕਬੂਲ ਮਸਜਿਦ ਵਾਲੀ ਗਲੀ ਦੇ ਵਿੱਚ। ਵੀਰ ਅਰਵਿੰਦਰ ਸਿੰਘ ਮਲਹੋਤਰਾ ਜੀ, ਜਿਸ ਤਰ੍ਹਾਂ ਤੁਸੀਂ ਮੈਨੂੰ ਕਿਹਾ ਸੀ ਕਿ ਕਾਰਨਰ ਦੇ ਉੱਤੇ ਦੁਕਾਨ ਦੇ ਨਾਮ ਜਿਹੜਾ ਫਾਰੂਕ ਕਰਿਆਨਾ ਸਟੋਰ ਹੈ, ਅਤੇ ਇਹ ਦੇਖ ਲਓ ਜੀ ਉਰਦੂ ਟੈਕਸਟ ਦੇ ਵਿੱਚ ਲਿਖਿਆ ਹੈ ਚੌਧਰੀ ਫਾਰੂਕ ਕਰਿਆਨਾ ਸਟੋਰ ਡੁਮੇਲੀ, ਠੀਕ ਹੈ ਜੀ। ਔਰ ਜਾਮਿਆ ਮਸਜਿਦ ਮਕਬੂਲ, ਜਾਮਿਆ ਮਸਜਿਦ ਮਕਬੂਲ, ਇਹ ਜਾਮਿਆ ਮਸਜਿਦ ਮਕਬੂਲ ਵਾਲੀ ਗਲੀ ਦੇ ਵਿੱਚ ਮੈਂ ਆ ਗਿਆ ਹਾਂ ਇਸ ਵੇਲੇ, ਅੰਦਰ ਜਾ ਰਿਹਾ। ਅੰਦਰ ਲਾਤਾਦਾਦ ਜਿਹੜੇ ਪੁਰਾਣੇ ਘਰ ਨੇ ਔਰ ਪੁਰਾਣੀਆਂ ਜਿਹੜੀਆਂ ਫੈਲੀਆਂ ਹੋਈਆਂ ਚੀਜ਼ਾਂ ਨੇ, ਤੁਸੀਂ ਮੈਂ ਵੀ ਖੁਦ ਵੀ ਨਹੀਂ ਸੋਚ ਸਕਦਾ ਬੀਂਗ ਏ ਪਾਕਿਸਤਾਨੀ ਕਿ ਅਸੀਂ ਇੱਥੇ ਇੰਨਾ ਕੁਛ ਇੰਨਾ ਰਿਚ ਪਿਆ ਹੋਇਆ। ਲਓ ਜੀ, ਇਹ ਦਰਵਾਜ਼ਾ ਹੈ ਜੀ, ਇੱਥੋਂ ਮਸਜਿਦ ਦਾ ਏਰੀਆ ਸ਼ੁਰੂ ਹੋ ਜਾਂਦਾ। ਇਹ ਮਕਬੂਲ ਮਸਜਿਦ ਦਾ ਹਿੱਸਾ ਹੈ ਜੀ, ਔਰ ਹੈ ਜੀ ਮਕਬੂਲ ਮਸਜਿਦ ਹੈ, ਮਕਬੂਲ ਮਸਜਿਦ ਡੁਮੇਲੀ। ਜੀ ਇਹ ਪੁਰਾਣਾ ਦੇਖ ਲਓ ਤੁਸੀਂ ਘਰ ਨੇ, ਜਿਨ੍ਹਾਂ ਨੂੰ ਹਲੇ ਵੀ ਕੁਛ ਕੋਈ ਲੋਕ ਰਹਿ ਰਹੇ ਨੇ, ਕਈਆਂ ਜਗ੍ਹਾ 'ਚ ਜਿੰਦਰੇ ਲੱਗੇ ਹੋਏ ਨੇ, ਇਹ ਦੇਖੋ ਇਹ ਵੀ ਜਿੰਦਰਾ ਲੱਗਾ ਹੋਇਆ। ਇਹ ਹੈ ਜੀ ਮਕਬੂਲ ਮਸਜਿਦ, ਇਹ ਤਾਰੀਖੀ ਮਕਬੂਲ ਮਸਜਿਦ ਹੈ ਜੀ, ਇਹਦਾ ਤੁਹਾਨੂੰ ਮੈਂ ਦਰਸ਼ਨ ਕਰਾ ਦਵਾਂ ਥੋੜ੍ਹੇ ਨਾ। ਆਓ ਜੀ, ਉਸ ਸਾਈਡ ਤੋਂ ਆਉਣਾ ਪਏਗਾ ਜ਼ਰਾ ਇੱਥੋਂ। ਅੱਛਾ ਜੀ, ਇਹ ਉਹ ਡੋਨੇਸ਼ਨ ਹੈ, ਉਹ ਜਿਹੜੀ ਹੈ ਮਲਹੋਤਰਾ ਫੈਮਿਲੀ ਯਾਨੀ ਕਿ ਸ਼ੇਖ ਮੁਹੰਮਦ ਇਸਮਾਈਲ ਜਿਹੜੇ ਨੇ ਉਹਨਾਂ ਨੇ ਜਿਹੜੇ ਆਪਣੇ ਕਾਰਡ ਡੋਨੇਟ ਕੀਤੇ ਸਨ, ਠੀਕ ਹੈ ਜੀ, ਜੋ ਕਰਾਚੀ ਜਾ ਕੇ ਵੱਸ ਗਏ ਸੀ ਸਰਦਾਰ ਸੁਰਿੰਦਰ ਸਿੰਘ, ਜਿਹੜੇ ਕਿ ਬਿਕੇਮ ਮੁਸਲਿਮ, ਸ਼ੇਖ ਮੁਹੰਮਦ ਇਸਮਾਈਲ ਉਹਨਾਂ ਦਾ ਨਾਮ ਹੋਇਆ। ਇਹ ਉਹ ਜਗ੍ਹਾ ਹੈ ਜਿਹੜੀ ਕਿ ਮਲਹੋਤਰਾ ਫੈਮਿਲੀ ਦੇ ਕੋਲ ਸੀ, ਔਰ ਉਹਨਾਂ ਨੇ ਇਹ ਜਗ੍ਹਾ ਜਿਹੜੀ ਹੈ ਹੁਣ ਮਸਜਿਦ ਨੂੰ ਧਾਰਨ ਕਰ ਦਿੱਤੀ, ਮਸਜਿਦ ਨੂੰ ਡੋਨੇਟ ਕਰ ਦਿੱਤੀ ਹੈ। ਉਸ ਘਰ ਦਾ ਦਰਵਾਜ਼ਾ ਕਿਹੜਾ ਸੀ, ਕੌਂਸਟਰਕਸ਼ਨ? ਮੈਂ ਕਹਾਂਗਾ ਕਿ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੈਂ ਇਸ ਘਰ ਦਾ ਬੂਹਾ ਦੇਖਣ ਵਾਸਤੇ ਆ ਗਿਆ। ਵੇਖੋ ਤੁਸੀਂ, ਡੰਕੀ ਖਲੋਤੇ ਹੋਏ ਨੇ, ਲੋਡਿੰਗ ਅਨਲੋਡਿੰਗ ਹੋ ਰਹੀ ਹੈ ਇਸ ਵੇਲੇ, ਕਿਉਂਕਿ ਇਹ ਦੇਖੋ ਤੁਸੀਂ ਇਹ ਦਰਵਾਜ਼ਾ, ਇਹ ਘਰ ਜਾ ਰਿਹਾ ਹੁਣ ਮਸਜਿਦ ਨੂੰ ਵੱਡਾ ਕਰਨ ਵਾਸਤੇ। ਡੋਨੇਸ਼ਨ ਦਿੱਤੀ ਸੀ ਉਹਨਾਂ ਨੇ, ਇਹ ਦੇਖੋ, ਇਹ ਸੀ ਉਹ ਮਲਹੋਤਰਾ ਫੈਮਿਲੀ ਦਾ ਘਰ, ਤਾਰੀਖੀ ਘਰ ਜਿਹੜਾ ਕਿ ਆਹਿਸਤਾ ਆਹਿਸਤਾ ਹੁਣ ਖਤਮ ਹੋ ਰਿਹਾ, ਕਿਉਂਕਿ ਇਹਦੀ ਮਿਆਦ ਖਤਮ ਹੋ ਗਈ, ਔਰ ਸਟੋਨ ਦੇ ਵਿੱਚ ਬਣਿਆ ਹੋਇਆ, ਜੇਲਮ ਸਟੋਨ ਦੇ ਨਾਲ ਬਣਿਆ ਹੋਇਆ। ਇਹ ਦੇਖੋ ਤੁਸੀਂ, ਦੀਵੇ ਰੱਖਣ ਵਾਲੇ ਆਲੇ ਵੀ ਬਣੇ ਹੋਏ ਨੇ। ਇਹ ਉਹ ਦਰਵਾਜ਼ਾ ਜਿੱਥੋਂ ਕਿ ਮੈਂ ਕਹਾਂਗਾ ਕਿ ਸਰਦਾਰ ਸੋਹਣ ਸਿੰਘ ਆਪਣੇ 10 ਬੱਚਿਆਂ ਦੇ ਨਾਲ ਜਿੱਥੇ ਰਹਿੰਦੇ ਹੋਣਗੇ, ਜਿੱਥੋਂ ਇੱਕ ਪੁੱਤਰ ਉਹਨਾਂ ਦਾ ਇਸਲਾਮ ਕਬੂਲ ਕਰ ਗਿਆ, ਔਰ ਬਾਕੀ 9 ਬੱਚੇ ਜਿਹੜੇ ਸਨ ਉਹਨਾਂ ਦੇ, ਉਹ 8 ਬੱਚੇ ਬਲਕਿ, ਇੱਕ ਦੀ ਡੈਥ ਹੋ ਗਈ ਸੀ ਇੱਥੇ, ਔਰ ਆਪਣੀਆਂ 5 ਧੀਆਂ ਔਰ 3-4 ਪੁੱਤਰਾਂ ਦੇ ਨਾਲ ਉਹ ਚਲੇ ਗਏ ਈਸਟ ਪੰਜਾਬ, ਜਾ ਕੇ ਰੋਪੜ ਜਾ ਕੇ ਵੱਸੇ। ਇਹ ਸੀ ਜੀ ਉਹ ਜਗ੍ਹਾ ਜਿਹੜੀ ਮੈਂ ਦਿਖਾਉਣ ਲਈ ਅੱਜ ਆਇਆ ਸੀ। ਦੂਸਰੀ ਉਹਨਾਂ ਦੀ ਜਗ੍ਹਾ ਸੀ ਜਿਹੜੀ, ਉਹ ਵੀ ਦਿਖਾਉਂਦਾ ਮੈਂ ਤੁਹਾਨੂੰ। ਮੈਂ ਦੂਸਰਾ ਉਹਨਾਂ ਦਾ ਘਰ ਆਇਆ ਸੀ, ਠੀਕ ਹੈ ਜੀ। ਦੋ ਘਰ ਜਿਹੜੇ ਸਨ ਜੁੜਵੇਂ ਉਹ ਇਹਨਾਂ ਦੇ ਸਨ। ਇਹ ਅਸਲ ਵਿੱਚ ਉਹ ਗਲੀ ਸੀ ਜਿਨ੍ਹਾਂ ਕਿ ਮਲਹੋਤਰਾ ਫੈਮਿਲੀ ਦੀ ਸੀ, ਉਹਨਾਂ ਦੇ ਘਰ ਦੀਆਂ ਜਿਹੜੀਆਂ ਬਾਉਂਡਰੀਜ਼ ਨੇ ਜਾਂ ਉਹਨਾਂ ਦੇ ਘਰ ਦੀ ਜਿਹੜੀ ਹੈ
ਚਿਨਾਈ ਜਿਹੜੀ ਹੈ ਇਹ ਜੇਲਮ ਸਟੋਨ ਦੇ ਨਾਲ ਕੀਤੀ ਗਈ ਸੀ। ਉਸ ਵੇਲੇ ਜੇਲਮ ਸਟੋਨ ਹੀ ਚੱਲਦਾ ਸੀ ਔਰ ਜੇਲਮ ਸਟੋਨ ਤੁਸੀਂ ਦੇਖੋ ਬਿਲਕੁਲ ਬ੍ਰਿਟਿਸ਼ ਇੱਟ ਦੇ ਸਟਾਈਲ ਦੇ ਵਿੱਚ ਹੈ। ਬੜਾ ਬਿਊਟੀਫੁੱਲ ਪਲੇਸ। ਔਰ ਤੁਸੀਂ ਦੇਖੋ ਕਿ ਗਲੀਆਂ ਦੇ ਵਿੱਚ ਪੁਰਾਣੇ ਮਕਾਨ ਅੱਜ ਵੀ ਖਲੋਤੇ ਹੋਏ ਨੇ। ਜ਼ਿੰਦਗੀ ਉਸੇ ਤਰ੍ਹਾਂ ਹੀ ਚੱਲ ਰਹੀ ਹੈ। ਜਾਣ ਵਾਲੇ ਚਲੇ ਗਏ, ਕਹਿੰਦੇ ਨੇ ਕਿ ਪਿੱਛੇ ਰਹਿ ਗਈਆਂ ਯਾਦਾਂ। ਮਲਹੋਤਰਾ ਜੀ, ਅਰਵਿੰਦਰ ਮਲਹੋਤਰਾ ਜੀ, ਇਹ ਆਖਰੀ ਦੀਦਾਰ ਕਰ ਲਓ ਆਪਣੇ ਘਰ ਦੀਆਂ ਬਾਰੀਆਂ ਦੇ, ਜਿੱਥੇ ਤੁਹਾਡੀ ਭੂਆ ਜੀ, ਜਿੱਥੇ ਤੁਹਾਡੇ ਤਾਇਆ ਜੀ ਜਿਹੜੇ ਨੇ ਖੇਡਦੇ ਹੋਣਗੇ। ਇਹ ਉਸ ਘਰ ਦਾ ਰੋਸ਼ਨਦਾਨ ਹੈ। ਇਹ ਵੱਡੀ ਵਿੰਡੋ ਹੈ ਜੀ, ਜਿਹਦੇ 'ਚ ਕਲਰਫੁੱਲ ਸ਼ੀਸ਼ੇ ਲੱਗੇ ਹੁੰਦੇ ਸੀ। ਇਹ ਆਖਰੀ ਸਾਵਾਂ ਆਪਣੀਆਂ ਗਿਣ ਰਿਹਾ, ਕਿਉਂਕਿ ਇਹ ਬਹੁਤ ਜਲਦ ਜਿਹੜਾ ਖਤਮ ਹੋ ਜਾਏਗਾ। ਔਰ ਤੁਸੀਂ ਉਹ ਖੁਸ਼ਨਸੀਬ ਹੋ ਕਿ ਆਪਣੇ ਪੇਰੈਂਟਸ ਦਾ ਜਾਂ ਆਪਣੇ ਪੁਰਖਾਂ ਦਾ ਘਰ ਜਿਹੜਾ ਉਹ ਦੇਖ ਪਾ ਰਹੇ ਹੋ। ਲੇਕਿਨ ਮੈਂ ਅਮੂਮਨ ਇਸ ਤਰ੍ਹਾਂ ਜਦੋਂ ਵੀ ਜਾਂਦਾ ਵਾਂ ਤਾਂ ਪੁਰਖਾਂ ਦੇ ਘਰ ਜਿਹੜੇ ਨੇ ਲੋਕਾਂ ਦੇ ਉਹ ਖਤਮ ਹੋ ਚੁੱਕੇ ਹੁੰਦੇ ਨੇ। ਇਹਦੀ ਮੇਨ ਨਿਸ਼ਾਨੀ ਐਵੇਂ ਕਿ ਇਹ ਮਕਬੂਲ ਮਸਜਿਦ ਦਾ ਮੀਨਾਰ ਬਿਲਕੁਲ ਨਾਲ ਜੁੜਿਆ ਹੋਇਆ, ਇਹ ਘਰ ਹੈ ਔਰ ਨਾਲ ਮਕਬੂਲ ਮਸਜਿਦ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਘਰ ਦਾ ਤੁਹਾਡਾ ਪਹਿਲਾ ਫਲੋਰ ਹੈ, ਯਾਨੀ ਕਿ ਤੁਹਾਡਾ ਵੀ ਉੱਥੇ ਚਬਾਰਾ ਹੁੰਦਾ ਸੀ। ਥੋੜ੍ਹਾ ਜਿਹਾ ਨਾਲ ਰਿਲੇਟਿਡ ਜਿਹੜੇ ਘਰ ਸਨ ਪੁਰਾਣੇ, ਉਹਨਾਂ ਦੀ ਥੋੜ੍ਹੀ ਜਿਹੀ ਨਹੀਂ ਮੈਂ ਤੁਹਾਨੂੰ ਵੀਡੀਓ ਦਿਖਾਉਂਦਾ ਚੱਲਣਾ ਵਾਂ ਕਿ ਦੇਖੋ ਉਸ ਵੇਲੇ ਵੀ ਲੋਕ ਕਿੰਨੇ ਸਟਰੋਂਗ ਔਰ ਸਾਊਂਡ ਸਨ। ਇੱਥੇ ਘੱਟੋ ਘੱਟ ਕੋਈ ਦੋ ਕਨਾਲ ਦੇ ਉੱਤੇ ਫੈਲੀ ਹੋਈ ਹੈ ਹਵੇਲੀ ਹੈ। ਦੇਖ ਕੇ ਮੈਨੂੰ ਮਜ਼ਾ ਆ ਗਿਆ ਸੀ, ਇਹਦੇ ਮੈਂ ਉੱਤੇ ਜਾ ਕੇ ਅੰਦਰ ਜਾ ਕੇ ਤਸਵੀਰਾਂ ਵਗੈਰਾ ਲਈਆਂ ਨੇ। ਬਹੁਤ ਸਾਰੀਆਂ ਯਾਦਾਂ, ਬਹੁਤ ਜ਼ਿਆਦਾ ਸਾਰੀਆਂ ਗੱਲਾਂ, ਲੇਕਿਨ ਮੈਂ ਕਹਾਂਗਾ ਕਿ ਟਾਈਮ ਥੋੜ੍ਹਾ ਔਰ ਗੱਲਾਂ ਜ਼ਿਆਦਾ ਨੇ। ਇਸ ਵਾਸਤੇ ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਇੱਥੇ ਸ਼ੇਅਰ ਕਰਨਾ, ਫਿਰ ਉਸ ਤੋਂ ਬਾਅਦ ਵੀਡੀਓ ਨੂੰ ਮੈਂ ਕਰਾਂਗਾ ਵਾਈਂਡ ਅਪ। ਪੰਜਾਬ ਦੀ ਹਿਸਟਰੀ ਦੇ ਬਾਰੇ 'ਚ ਮੈਂ ਗੱਲ ਸਟਾਰਟ ਕੀਤੀ ਸੀ, ਇਸ ਜਗ੍ਹਾ ਦੀ ਕਚਹਿਰੀ ਉਹ 'ਚ, ਇੱਥੇ ਛੋਟੀ ਜਿਹੀ ਜੇਲ੍ਹ ਵੀ ਹੁੰਦੀ ਸੀ। ਉਸ ਜਗ੍ਹਾ ਤੋਂ ਸ਼ੁਰੂ ਹੋਇਆ ਮਲਹੋਤਰਿਆਂ ਦੇ ਘਰਾਂ ਤੱਕ ਮੈਂ ਆਇਆ ਵਾਂ। ਇਹ ਸਾਰੇ ਘਰ ਜਿਹੜੇ ਸਨ ਇਹ ਮਲਹੋਤਰਿਆਂ ਦੇ ਸਨ। ਔਰ ਮਲਹੋਤਰੇ ਜਿਹੜੇ ਨੇ ਹੁਣ ਕਿੱਥੇ ਜਾ ਕੇ ਵਸੇ? ਰੋਪੜ ਦੇ ਵਿੱਚ। ਰੋਪੜ ਦੇ ਵਿੱਚੋਂ ਕਿੱਥੇ ਚਲੇ ਗਏ? ਆਸਟ੍ਰੇਲੀਆ। ਆਸਟ੍ਰੇਲੀਆ ਤੋਂ ਅੱਧੇ ਰੋਪੜ ਚਲੇ ਗਏ, ਅੱਧੇ ਆਸਟ੍ਰੇਲੀਆ, ਅੱਧੇ ਤੁਸੀਂ ਸਮਝੋ ਕਿ ਅਮਰੀਕਾ। ਇਸ ਤਰ੍ਹਾਂ ਕਰਕੇ ਇੱਕ ਵਾਰੀ ਜਿਹੜੇ ਬੂਟੇ ਨੂੰ, ਇੱਕ ਰੁੱਖ ਨੂੰ ਜਿੱਥੋਂ ਕਿਤੋਂ ਪੁੱਟਿਆ ਜਾਵੇ, ਅਤੇ ਉਹ ਜ਼ਰੂਰੀ ਨਹੀਂ ਹੈ ਕਿ ਉਹ ਰੁੱਖ ਜਿਹੜਾ ਹੈ ਸਾਰੀ ਜ਼ਿੰਦਗੀ ਜਿਹੜਾ ਉੱਥੇ ਜਗ੍ਹਾ 'ਤੇ ਲੱਗਾ ਰਹੇ। ਇੱਕ ਬੰਦੇ ਨਾਲ ਮੇਰੀ ਗੱਲ ਹੋਈ ਅਤੇ ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਆਪਣੀ ਮਿੱਟੀ ਦੇ ਬਾਰੇ 'ਚ ਕੀ ਕਹਿੰਦੇ ਹੋ। ਹੁਣ ਮੈਂ ਕਿਹਾ ਕਿਸ ਤਰ੍ਹਾਂ ਤੁਹਾਡਾ ਦਿਲ ਕੀਤਾ ਕਿ ਤੁਸੀਂ ਇੱਕ ਜਗ੍ਹਾ ਤੋਂ ਮੂਵ ਕਰਕੇ ਦੂਸਰੀ ਜਗ੍ਹਾ ਚਲੇ ਗਏ ਹੋ? ਉਹ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਉਹਨਾਂ ਕਿਹਾ ਪੁੱਤਰ ਜਦੋਂ ਇੱਕ ਇੱਕ ਟ੍ਰੀ ਨੂੰ, ਇੱਕ ਪੌਦੇ ਨੂੰ, ਇੱਕ ਬੂਟੇ ਨੂੰ ਜਦੋਂ ਵੱਢ ਕੇ ਸੁੱਟ ਦਿੱਤਾ ਜਾਂਦਾ, ਉਹਦੀਆਂ ਜੜ੍ਹਾਂ ਜਿਹੜੀਆਂ ਨੇ ਪਿੱਛੇ ਰਹਿ ਜਾਂਦੀਆਂ ਨੇ, ਉਹਨੂੰ ਤੁਸੀਂ ਕਿਤੇ ਵੀ ਉਗਾਉਣ ਦੀ ਕੋਸ਼ਿਸ਼ ਕਰੋ ਤਾਂ ਦੁਬਾਰਾ ਜਾ ਕੇ ਉੱਗਦਾ ਨਹੀਂ ਹੈ। ਇਸ ਵਾਸਤੇ ਉਹਨੂੰ ਉੱਗਣ ਵਾਸਤੇ ਅਗਰ ਤੁਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸੁੱਟਿਆ ਤਾਂ ਉਹ ਦੂਜੀ ਜਗ੍ਹਾ ਤੋਂ ਤੀਜੀ ਜਗ੍ਹਾ ਵੀ ਲੈ ਜਾਓ, ਅਤੇ ਅਗਰ ਉਹਨੇ ਜ਼ਿੰਦਾ ਰਹਿਣਾ ਤਾਂ ਉਹਨੇ ਜ਼ਿੰਦਾ ਰਹਿਣਾ, ਉਹਨੇ ਅਗਰ ਨਹੀਂ ਰਹਿਣਾ ਤਾਂ ਨਹੀਂ ਰਹਿਣਾ। ਅਤੇ ਮੈਂ ਇਹੀ ਕਹਾਂਗਾ ਕਿ ਪੰਜਾਬੀਆਂ ਦੇ ਨਾਲ ਵੀ ਇਹੀ ਕੁਛ ਹੋਇਆ ਜਦੋਂ ਸੰਨ 47 ਗੁਜ਼ਰਿਆ। ਔਰ ਮੈਂ ਤਾਂ ਹੀ ਕਹਿੰਦਾ ਹਾਂ ਕਿ ਖੋਰੇ ਸੱਚ 47 ਦੇ, ਬਿਟਰ ਟੁੱਥਸ ਆਫ 1947, ਕਿ 47 ਦੇ ਜਿਹੜੇ ਦੁੱਖ ਨੇ ਉਹ ਐਡੇ ਆਸਾਨ ਨਹੀਂ ਹੈ ਚੱਲਣੇ, ਖਾਸ ਕਰਕੇ ਪੰਜਾਬ ਔਰ ਪੰਜਾਬੀਆਂ ਨੂੰ। ਜਦੋਂ ਦੇਖਿਆ ਜਾਏ ਕਿ 47 ਦੇ ਵਿੱਚ ਅਗਰ ਵੰਡ ਦੀ ਗੱਲ ਕੀਤੀ ਜਾਵੇ ਤਾਂ ਪ੍ਰੋਵਿੰਸ ਕਿਹੜਾ ਵੰਡਿਆ ਗਿਆ? ਪ੍ਰੋਵਿੰਸ ਤਾਂ ਪੰਜਾਬ ਵੰਡਿਆ ਗਿਆ, ਔਰ ਪੰਜਾਬ ਦੇ ਹੀ ਦੋ ਟੁੱਟੇ ਹੋਏ, ਬਾਕੀ ਪ੍ਰੋਵਿੰਸ ਤਾਂ ਆਪਣੀ ਆਪਣੀ ਜਗ੍ਹਾ ਦੇ ਉੱਤੇ ਕਾਇਮ ਰਹੇ। ਬਰਕੈਫ, ਮੇਰੀਆਂ ਗੁੱਡ ਵਿਸ਼ਿਜ਼ ਨੇ ਈਸਟ ਪੰਜਾਬ ਵਾਸਤੇ ਵੀ, ਵੈਸਟ ਪੰਜਾਬ ਵਾਸਤੇ ਵੀ। ਵੈਸਟ ਪੰਜਾਬ ਨੇ ਆਪਣਾ ਦੋ ਹਿੱਸੇ ਵਧਾਏ, ਲੇਕਿਨ ਈਸਟ ਪੰਜਾਬ ਦੇ 'ਚ ਹੋਏ ਪੰਜਾਬ ਦੇ 3 ਟੋਟੇ। ਇੱਥੇ ਅੱਜ ਵੀ ਸਾਡੀ ਤਾਦਾਦ ਜਿਹੜੀ ਹੈ 9 ਕਰੋੜ ਤੋਂ ਉੱਤੇ ਸੀ ਪੰਜਾਬੀਆਂ, ਸਾਡੇ 12 ਡਾਇਲਾਗ ਜ਼ਿੰਦਾ ਨੇ। ਲੇਕਿਨ ਅਫਸੋਸ ਨਾਲ ਕਿਹਾ ਜਾਂਦਾ ਕਿ ਪਾਕਿਸਤਾਨ ਦੇ ਅੰਦਰ ਪੰਜਾਬੀ ਸੇਵ ਨਹੀਂ, ਪੰਜਾਬ ਯਾਦ ਸੇਵ ਨਹੀਂ ਹੈ। ਪਾਕਿਸਤਾਨ ਦੇ 70 ਸਾਲਾਂ ਦੀ ਤਵਾਰੀਖ ਗਵਾਹ ਹੈ ਕਿ ਪਾਕਿਸਤਾਨ ਦੇ ਅੰਦਰ ਜਿੰਨੀ ਗੌਰਮੈਂਟਸ ਬਣੀਆਂ ਨੇ ਉਹਨਾਂ ਦੇ ਵਿੱਚੋਂ 70% ਗੌਰਮੈਂਟਸ ਜਿੰਨੀਆਂ ਵੀ ਨੇ ਉਹ ਪੰਜਾਬੀਆਂ ਦੀਆਂ ਹੀ ਬਣੀਆਂ ਨੇ। ਮੈਂ ਕਹਾਂਗਾ ਕਿ ਇਸ ਵੇਲੇ ਜੋ ਕੁਛ CM ਪੰਜਾਬ ਕਰ ਰਹੇ ਨੇ ਜਾਂ PM ਪੰਜਾਬ ਕਰ ਰਹੇ ਨੇ, ਸ਼ਾਇਦ ਹੀ ਕਿਸੇ ਨੇ ਕੀਤਾ ਹੋਵੇ, ਕੋਈ ਵਡਿਆਈ ਨਹੀਂ ਹੈ। ਲੇਕਿਨ ਮੈਂ ਕਹਾਂਗਾ ਜਿਹੜਾ ਚੰਗਾ ਕਰੇ ਉਹਦੀ ਚੰਗਿਆਈ ਨੂੰ ਮਾਪਣਾ ਚਾਹੀਦਾ, ਉਹਦੀ ਚੰਗਿਆਈ ਨੂੰ ਨਾਪਣਾ ਚਾਹੀਦਾ, ਔਰ ਉਹਦੀ ਹੀ ਤਾਰੀਫ ਕਰਨੀ ਚਾਹੀਦੀ ਹੈ, ਨਾ ਕਿ ਉਸ ਬੰਦੇ ਦੀ ਤਾਰੀਫ ਕਰੋ ਜਿਹਨੇ ਕੁਝ ਵੀ ਨਾ ਕੀਤਾ ਹੋਵੇ। ਗੱਲਾਂ ਹੁੰਦੀਆਂ ਰਹਿਣਗੀਆਂ, ਵੇਲੇ ਦੀ ਵੰਡ ਕੁਛ ਇਸੇ ਤਰ੍ਹਾਂ ਦੀ ਹੈ ਕਿ ਅਸੀਂ ਜਿਹੜਾ ਗੱਲ ਨੂੰ ਇੱਥੇ ਵਾਇੰਡ ਅਪ ਕਰਨੇ ਹਾਂ। ਔਰ ਅਸੀਂ ਟ੍ਰਿਬਿਊਟ ਦੇਣ ਵਾਸਤੇ ਆਏ ਸੀ ਸਰਦਾਰ ਸੋਹਣ ਸਿੰਘ ਮਲਹੋਤਰਾ ਨੂੰ।
ਉਹਨਾਂ ਦੇ ਫਾਦਰ ਜਿਹੜੇ ਸਨ ਸਰਦਾਰ ਜਵਾਲਾ ਸਿੰਘ, ਜਿਹੜੇ ਕਿ ਇਸ ਮਿੱਟੀ ਦੀ ਪੈਦਾਵਾਰ ਸਨ, ਇੱਥੋਂ ਉੱਠ ਕੇ ਅਤੇ ਰੋਪੜ ਚਲੇ ਗਏ ਸਨ ਔਰ ਰੋਪੜ ਤੋਂ ਫਿਰ ਉਹਨਾਂ ਦੀ ਪੂਰੀ ਫੈਮਿਲੀ ਕਿੱਥੇ ਗਈ, ਆਸਟ੍ਰੇਲੀਆ ਨਿਕਲ ਗਏ ਔਰ ਅਮੈਰੀਕਾ ਨਿਕਲ ਗਏ। ਅਤੇ ਮੈਂ ਇਹੀ ਕਹਾਂਗਾ ਬੂਆ ਜੀ ਵਾਸਤੇ, ਮੇਰਾ ਇੱਕ ਛੋਟਾ ਜਿਹਾ ਪੈਗਾਮ ਹੈ ਬੇਬੇ ਸਤਵੰਤ ਕੌਰ, ਜਿਹਨਾਂ ਜਿਹੜੇ ਇਸ ਮਿੱਟੀ ਦੇ ਵਿੱਚ, ਮੈਂ ਕਹਾਂਗਾ ਕਿ ਅੱਜ ਤੁਸੀਂ ਇਹ ਗਲੀਆਂ ਬਾਜ਼ਾਰ ਇਹ ਸਾਰਾ ਕੁਛ ਦੇਖਿਆ ਹੋਏਗਾ ਕਿ ਤੁਹਾਡੇ ਅੱਖਾਂ ਦੇ ਵਿੱਚ ਆਪਣਾ ਬਚਪਨ ਜ਼ਰੂਰ ਗੁਜ਼ਰਿਆ ਹੋਏਗਾ। ਸਾਡੇ ਸਾਡੇ ਮੈਂ ਕਹਾਂਗਾ ਕਿ ਲੈਂਦੇ ਪੰਜਾਬ ਦੀ ਧੀ ਇਸ ਵੇਲੇ ਆਸਟ੍ਰੇਲੀਆ ਦੇ ਵਿੱਚ ਹੈ, ਮੈਂ ਕਹਾਂਗਾ ਕਿ ਸਾਡਾ ਕੋਟੀ ਕੋਟੀ ਸਲਾਮ ਹੈ ਫਿਰ ਉਹਨਾਂ ਨੂੰ। ਮੈਂ ਕਹਾਂਗਾ ਕਿ ਇਸ ਮਿੱਟੀ ਦੀ ਜਿਹੜੀ ਧੀ ਹੈ, ਜਿਹੜੀ ਆਪਣੀ ਮਿੱਟੀ ਨੂੰ ਯਾਦ ਕਰ ਰਹੀ ਹੈ ਔਰ ਉਮਰ ਦੇ ਇਸ ਹਿੱਸੇ 'ਚ ਵੀ ਉਹਨਾਂ ਨੂੰ ਆਪਣਾ ਆਪਣਾ ਸ਼ਹਿਰ ਦਮੇਲੀ ਯਾਦ ਹੈ, ਮੈਂ ਕਹਾਂਗਾ ਕਿ ਡਮੇਲੀ ਵਾਸੀਆਂ ਵੱਲੋਂ ਮੈਂ ਕਹਾਂਗਾ, ਮੇਰੇ ਵੱਲੋਂ ਸਾਰਿਆਂ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਸਲਾਮ ਜੀ। ਬਜ਼ੁਰਗੋ, ਹਾਂਜੀ ਭਾਈ ਚਾਚਾ ਜੀ, ਹਾਂਜੀ, ਕੀ ਹਾਲ ਹੈ ਜੀ, ਖੈਰੀਅਤ? ਕੀ ਨਾਮ ਹੈ ਤੁਹਾਡਾ? 70 ਸਾਲ ਜੀ। 70 ਸਾਲ ਉਮਰ ਹੈ ਤੁਹਾਡੀ? ਨਾਮ ਕੀ ਹੈ? ਮੁਹੰਮਦ ਸਾਹਿਬ। ਕਿੱਥੇ ਤੁਸੀਂ ਕਿੱਥੇ ਇੱਥੇ ਡਮੇਲੀ ਦੇ ਰਹਿਣਾ? ਅੱਛਾ ਅੱਛਾ ਅੱਛਾ। ਮੈਂ ਸ਼ੇਖ ਮੁਹੰਮਦ ਇਸਮਾਈਲ ਸਾਹਿਬ ਉਹਨਾਂ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਵੱਲੋਂ ਕੋਈ ਪੈਗਾਮ ਲੈ ਕੇ ਆਇਆ ਸੀ। ਅਮੈਰੀਕਾ ਚਲੇ ਗਏ ਨੇ ਉਹਨਾਂ ਦੇ ਬੱਚੇ ਅੱਗੋਂ, ਸ਼ੇਖ ਮੁਹੰਮਦ ਇਸਮਾਈਲ, ਠੀਕ ਹੈ ਜੀ। ਉਹਨਾਂ ਦੇ ਜਿਹੜੇ ਭਰਾ ਭੈਣਾਂ ਸਨ, ਬਾਕੀ ਕਿਉਂਕਿ ਆਪਣੇ ਪੂਰੇ ਘਰ ਦੇ ਵਿੱਚੋਂ ਇਕੱਲੇ ਉਹੀ ਮੁਸਲਮਾਨ ਹੋਏ ਸਨ, ਅਤੇ ਉਹਨਾਂ ਦੇ ਬਾਰੇ 'ਚ ਮੈਂ ਗੱਲ ਕਰਨ ਵਾਸਤੇ ਆਇਆ ਸੀ। ਤੁਸੀਂ ਠੀਕ ਹੋ? ਖੈਰ ਖਰੀਏ ਤੇ ਚਲੋ, ਠੀਕ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਹੋਸਟ ਜੀ, ਬਿਲਕੁਲ ਜੀ, ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਤੁਸੀਂ ਦੇਖ ਰਹੇ ਸੀ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ। ਬੀ ਵਾਚ, ਬੀ ਸ਼ੇਅਰ, ਥੈਂਕ ਯੂ।